राज सिंह जी साडे नाल मौजूद ने। गुरु साहब की बेअदबी ते बहबल कला गोलीकांड के लिए इंसाफ मोर्चा सिख जथेबंदियां इकट्ठियां हुई ने। बाबा जी 6 साल तो वाधा समय हो गया, 3 सरकार बदल गई, की लगता है की नीयत नहीं है सरकार की? क्यों नीयतों के बिल्कुल खोटा सरकार बेईमान ने। पहला बादल रहा उन्हें ये सौदा साधना रल के सारी कुर्सी की खातर खेड कहती, गुरु साहब की चोरी करवाई, तो जे सिंघां ने इंसाफ मंगया उन्होंने गोलियां मारी गई, कोई किसी को इंसाफ नहीं दिता। फिर कैप्टन सरकार आई लारे ला के झांचा दे के भी असं इंसाफ देवे, उन्होंने कोई इंसाफ नहीं दिता लोगों ने, वह भी तोड़ते। हुण तीजी सरकार आई आप दी, इन्हां ने भी कहा 24 घंटे नबेड़ सकते हैं जे सानू मौका दिओ, जे मौका देता अज 5-7 महीने हो गए इन्हां नू भी, तो जे ये इंसाफ नहीं देणगे जिवें कैप्टन गया इतों बादल के गए ने, इस तरह ये भी सरकारां नू जिहड़े लोग ने तोड़ देणगे। संगतां बादल परिवार से दोष लाउंदियां है, पर बादल परिवार का एस जी पी सी के जथेदारां दे नाल बहिणा उठना है, कट्ठे पंथक प्रोग्रामां दे विच जांदे ने, फिर उन्हां दा आपसी संबंध नू किस तरीके नाल देखदे? वह कहड़े पंथक ने? वह पिछे तो आर एस एस के बनते ने सारे, कोई पंथक नहीं है, कि पंथक आ? जे पंथ के होंगे फिर गुरु साहब की बेअदबी हो जाती, गुरु साहब तो बड़ा तो कोई है नहीं, उन्होंने राज दे विच गुरु साहब की बेअदबी होए फड़ फड़ के फाहे ना टंग देंदे इन्हां नू, ये सारे कुत्ती चोरां नाल रली होई आ, कोई वह पंथक नहीं है, अखौती ने सारे सारिआं नू। हुण जिहड़े 5-5 वारी मुख्यमंत्री रहे हुण अज वह एम एल ना सिटण, हुण उन्हां दे पुट्ठे दिन शुरू हो गए, खत्म हो जाणगे, उन्हां दीआं कुल्लां नाश होणगीआं। गुरु साहब दे नाल जिहड़ा धरोह कमाया पंथ दे नाल जिहड़ा उन्हां ने धरोह कमाया। एस जी पी सी दा रोल की देखदे हो सारे मसले? एस जी पी सी उन्हां दी होई आ, हुण जे एस जी पी दीआं इलैक्शन हुण असीं इलैक्शन लड़ांगे, वधिया बंदे लियावांगे, एक बारी सानू राज भाग दे दिओ, मैं कहना फिर दस्यो, एक महीने दे सानू दस्सांगे भी खालसा पंथ की करदा हुंदा। आप दी सरकार तो उम्मीद है कोई नवीं सरकार? जे इंसाफ देणगे, उम्मीदा तां उन्हां तों भी सीगियां, उम्मीदा तां उन्हां तों भी सीगियां, जे इंसाफ देण चंगा ही आ, जे नहीं देणगे फिर बादल वाला हासर कैप्टन वाला हासर इन्हां दा होऊगा। पहला भगवंत मान दे वल्लों एक रिपोर्ट पेश की गई सिख जथेबंदियों नूं बेअदबी मामले के उत्ते, जिस दे विच कुछ सज़ा भी दी गई, 2.5 साल की, 3 साल की, 5,000 रुपए का जुर्माना भी होया, उस इंसाफ नूं जां उस सज़ा नूं किस तरीके नाल देखदे? चल चंगा जे देणगे इंसाफ वधिया देण सज़ा, मां असीं तां कहिंदे आ दिओ, असीं कदे वास्ते बैठे आ। 3 साल की सज़ा ते 5,000 जुर्माना लगता है कि इन्ना कु काफ़ी है? घट तो घट जिहड़ी 95A धारा उहदे विच 7 साल की सज़ा हुंदी, इन्हां ने घट घट वाली 3 साल इन्हां ने वो सज़ा दिती है जाण बुझ के, इन्हों घट तो घट मैं कहना भी ला इहो जिहा बनना चाहिए, चाहे गुरु ग्रंथ साहिब महाराज की बेअदबी होई, रामायण की, कुरान की, जां बाइबल की किसी चीज़ भी, गुरु ग्रंथ साहिब की बेअदबी हुंदी आ, इह कानून बनना चाहीदा घट तो घट फांसी जां उम्र कैद, असीं इह ला बनना चाहीदा, ते सज़ावां बहुत छोड़ियां ने, ताहीं तां जिहड़ियां बेअदबियां ने वो दिन प्रति दिन वधदियां जां, साडे कौम दे गदार उन्हां आर एस एस के नाल रले हुए ने, सेंटर सरकारां नाल रले हुए ने। मैं ये कहना चाहुंदा जिन्ना चिर साडा राज नहीं कायम हुंदा उन्ना चिर सानू कख नहीं मिलना, इस करके जिहड़े नौजवान ने आओ एक मंच ते इकट्ठे हो के असीं अपने राज भाग वल वधीए, बाबा बंदा सिंह बहादुर वाला राज भाग कायम करिए, फिर गल बननी आ। गदारां दी गल करदे हो, खुल के नाम क्यों नहीं लै दिंदे आ बंदे गदार ने, सिख कौम इन्हां तों दूर रहे? जिहड़े हुण बादल का परिवार गदाला हुण सारिआं नूं पता नहीं हैगा, ਤੁਹਾਨੂੰ ਨਹੀਂ ਪਤਾ ਹੈਗਾ ਗਦਾਰੀਆਂ ਕੀਤੀਆਂ ਨੇ, ਤੇ ਉਹਨਾਂ ਨੇ ਤੇ ਅੱਜ ਉਹ ਕਿੱਥੇ ਨੇ? ਕੱਖ ਨਹੀਂ ਕਿਸੇ ਦਾ ਰਹਿਣਾ ਜਿਹੜਾ ਗਦਾਰ ਕਰੂ ਗਦਾਰੀ ਕਰੂ, ਗੁਰੂ ਸਾਹਿਬ ਨੇ ਜਿਹਨੇ ਧਰੋਹ ਕਮਾਏ ਨੇ ਉਹਨਾਂ ਦਾ ਕੱਖ ਨਹੀਂ ਰਹਿਣਾ। ਸਿੱਧੂ ਦੇ ਵੱਡੇ ਭਾਈ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ ਬਾਈ, 6 ਸਾਲ ਤੋਂ ਵੱਧ ਦਾ ਸਮੇਂ ਹੋ ਗਿਆ, ਅੱਜ ਫਿਰ ਇੱਕ ਵੱਡਾ ਇਕੱਠ, ਕੀ ਲੱਗਦਾ ਕਿ ਕਿੱਥੇ ਕਮੀ ਹੈ, ਕਿਉਂ ਨਹੀਂ ਸਿੱਖਾਂ ਨੂੰ ਇਨਸਾਫ ਦਿੱਤਾ ਜਾ ਰਿਹਾ? ਦੇਖੋ ਸਰਕਾਰਾਂ ਇਸ ਚੀਜ਼ 'ਤੇ ਟੋਟਲ ਫੇਲੀਅਰ ਆ, ਪਹਿਲਾਂ ਦੀਆਂ 2 ਸਰਕਾਰਾਂ ਵੀ ਇਸ ਚੀਜ਼ 'ਤੇ ਫੇਲ ਹੋ ਚੁੱਕੀਆਂ ਗੀਆਂ, ਹੁਣ 3ਜੀ ਸਰਕਾਰ 'ਤੇ ਲੋਕਾਂ ਨੇ ਬਹੁਤ ਉਮੀਦ ਕਰਕੇ ਉਹਨਾਂ ਨੂੰ ਚੁਣਿਆ ਸੀਗਾ, ਕੌਮ ਨੇ ਵੀ ਚੁਣਿਆ ਗਾ ਵੀ ਸ਼ਾਇਦ ਸਾਨੂੰ ਇਨਸਾਫ ਦਿੱਤਾ ਜਾਊਗਾ। ਸਭ ਤੋਂ ਉੱਪਰ ਗੱਲ ਗੁਰੂ ਦੀ ਹੁੰਦੀ ਆ, ਜੇ ਆਪਾਂ ਗੁਰੂ ਬਾਰੇ ਹੀ ਨਹੀਂ ਇਨਸਾਫ ਦਵਾ ਸਕਦੇ ਆਪਾਂ ਹੋਰ ਕੀ ਕਰਾਂਗੇ? ਸਰਕਾਰਾਂ ਸਿਰਫ ਆਪਦੇ ਵੋਟਾਂ ਤੱਕ ਸੀਮਤ ਆ, ਉਸ ਤੋਂ ਉੱਤੇ ਉਹਨਾਂ ਨੇ ਕੌਮ ਤੋਂ ਕੁਛ ਨਹੀਂ ਲੈਣਾ ਗਾ। ਇਹ ਆਪਣੀ ਕੌਮ ਨੂੰ ਵੀ ਆਪਣੇ ਲੋਕਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਕੌਮ ਦੇ ਨਾਲ ਕਿਤੇ ਨਾ ਕਿਤੇ ਕਮੀ ਰਹਿੰਦੀ ਹੈ, ਕੌਮ ਨੂੰ ਥੋੜ੍ਹਾ ਪਿੱਛੇ ਰੱਖਿਆ ਜਾਂਦਾ, ਕੋਈ ਵੀ ਪਾਰਟੀ ਆਉਂਦੀ ਜਾਂ ਸੈਂਟਰ ਜਾਂ ਪੰਜਾਬ ਦੀ ਹੈ। ਦੇਖੋ ਸਰਕਾਰ ਦੀ ਤਾਂ ਇਹ ਨੀਤੀ ਰਹੀ ਆ ਵੋਟ ਬੈਂਕ ਵਾਲੀ, ਇਸ ਚੀਜ਼ 'ਚੋਂ ਸਰਕਾਰ ਹੱਲ ਨਹੀਂ ਕੱਢਣਾ ਚਾਹੁੰਦੀ, ਸਿਰਫ ਆਪਣੀਆਂ ਵੋਟਾਂ ਤੱਕ ਸੀਮਤ ਰਹਿਣਾ ਚਾਹੁੰਦੀ ਆ। ਉਹੀ ਉਹ ਕਰ ਰਹੇ ਆ, ਉਹੀ ਆਪਣੇ ਭੋਲੇ ਲੋਕ ਉਹਨਾਂ ਦੀਆਂ ਗੱਲਾਂ 'ਚ ਆ ਕੇ ਫਿਰ ਉਹਨਾਂ ਨੂੰ ਪਾਵਰ ਦੇ ਜਾਂਦੇ ਆ। ਅਕਾਲੀ ਕਾਂਗਰਸੀ ਆਪ ਇਹਨਾਂ ਨੂੰ ਇੱਕੋ ਲੜੀ 'ਚ ਦੇਖਦੇ? ਦੇਖੋ ਸਾਰੇ ਇੱਕੋ ਲੜੀ 'ਚ ਹੀ ਆ, ਜੇ ਕੋਈ ਵੱਖ ਹੁੰਦੇ ਹੁਣ ਤੱਕ ਨਤੀਜਾ ਨਾ ਕੱਢ ਦਿੰਦੇ। ਇੱਕ ਸਰਕਾਰ ਆ ਉਹ ਇੱਕ ਸਟੇਟ ਚਲਾ ਰਹੇ ਆ,
उन्हां लई 5 महीने का समा कोई थोड़ा नहीं हुंदा। जिहड़ी चीज़ नूं वो सोल्व करना चाहुंदे आ वो सोल्व कुछ घंटिया च ही कर लैंदी उन्हां दी इंटैलीजेंस उन्हां दी एजेंसीज। ते जे उह उही सिख कौम दे हक च चीज़ करनी होवे तां उह उन्हां दा टोटल फेलियर हो जांदा। इह क्यों? इह सरकार ते बहुत वड्डे प्रश्न चिन्ह उठाउंदे हैगे इह गल्लां। जे इही चीज़ सिख कौम दे अगेंस्ट यूज़ करनी हुंदी तां कुछ घंटिया विच ही उन्हां दी एजेंसीज ने उन्हां दी इंटैलीजेंस ने उन्हां दे गेम सारा सारा इहदा सिनैरियो कढ के दे देणा सी वी आह तत्था जी आह कुछ आ। ते हुण जे सिखां दे हक च कढणे आ तां उह सरकार फेलियर हो गई। उन्हां नूं टाइम चाहीदा, उन्हां नूं इह सारे बहाने आ हल ना कढण दे। पर विजय प्रताप दी जो रिपोर्ट उन्होंने पेश कीती हुई है, क्यों नहीं उहदे उत्ते एक्शन लैंदी सरकार, की लगदा क्यों? देखो कुंवर विजय प्रताप जी नूं उन्होंने आपदी रिपोर्ट दित्ती ते फिर जे इही सरकार उन्होंने इस चीज़ ते रख के इलैक्शन लड़ सकती आ तो उन्होंने हुण पावर क्यों नहीं दे रहे गे, उन्होंने इस चीज़ ते इनवॉल्व क्यों नहीं कर रहे गे, उन्होंने क्यों साइड किया होगा? ये सिर्फ सरकार दी उपर उपर दी नीतियां होंदियां गईयां भी उपर उपरों कही जाणा असीं हल कढ रहे हां ते करना कुछ नहीं गा। विधानसभा स्पीकर कुलतार सिंह ओह इत्थे आए कहिंदे इंसाफ दवावांगे, मैं भी सिख हाँ, मैं भी इत्थे आउंदा रहा वा, थोड़ा जिहा समय दिओ, असीं भी चाहुंदे हां गुरु की बेअदबी का इंसाफ होवे। मंत्री हरजोत बैंस भी आए, उन्होंने भी कहा कि जेकर इत्थे इंसाफ ना दिता असीं रोल जांगे। तां की लगता है कि समय क्यों नहीं दिता जा रहा, क्यों दे देना चाहिए ऐसा लगता है? देखो समा तो हुण तक भी सरकार कोल ही आ, वो किसे नीत कुछ रिजल्ट तो कढो, कला मंग के क्यों सरकार फेलियर किवें हो गई आ? सरकार नूं तां कुछ देनी बहुत हुंदे, कुछ घंटे ही बहुत हुंदे आगे। 5 महीने उन्हां नूं बहुत नहीं सी कि आपदा सारा उन्होंने पहला आपदा सिस्टम सैट करन नूं बहुत टाइम हुंदा गा। सरकार तो दिनां च घंटियां च सैटअप हुंदी आ, ना कि महीनियां च। फिर उदों नूं तां कह देणगे सानूं अगलियां इलैक्शन आ गईआं, तां बहाने आ एक तरह नाल। ਉਹ ਸਾਰੀ ਸਾਧ ਸੰਗਤ ਨੂੰ ਬੇਵਕੂਫ ਨਾ ਬਣਾਓ, ਕੌਮ ਨੂੰ ਬੇਵਕੂਫ ਨਾ ਬਣਾਓ, ਹੱਲ ਕੱਢੋ ਇਸ ਚੀਜ਼ ਦਾ। ਬਾਈ ਦੀਪ ਸਿੱਧੂ, ਬਾਈ ਦੀਪ ਸਿੱਧੂ ਮੂਸੇਵਾਲਾ ਹਨਾ ਨੌਜਵਾਨ ਜਿਨ੍ਹਾਂ ਨੇ ਸਿੱਖ ਨੌਜਵਾਨ ਚਿਹਰਾ ਹੋਣ ਦੀ ਵੀ ਜਿਹੜੀ ਆ ਕੋਸ਼ਿਸ਼ ਮਾਈ, ਬੜੇ ਨੌਜਵਾਨਾਂ ਨੂੰ ਇਕੱਠੇ ਵੀ ਕੀਤਾ ਪਰ ਉਹਨਾਂ ਨੂੰ ਕਿਤੇ ਨਾ ਕਿਤੇ ਮੈਨੂਪਲੇਟ ਕੀਤਾ ਗਿਆ, ਉਹਨਾਂ ਨੂੰ ਅਲੱਗ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਸਮਾਜ ਦੇ ਵਿੱਚ, ਇਸ ਨੂੰ ਕਿਵੇਂ ਦੇਖਦੇ ਹੋ? ਦੇਖੋ ਦਿਸ ਇਜ਼ ਦਾ ਨੈਰੇਟਿਵ ਵਾਟ ਸਟੇਟ ਥਰੋਜ਼। ਸਟੇਟ ਆਪਦੇ ਹਿਸਾਬ ਨਾਲ ਜਿਵੇਂ ਚਲਾਉਣਾ ਚਾਹੁੰਦੀ ਆ, ਜੋ ਦਿਖਾਉਣਾ ਚਾਹੁੰਦੀ ਆ ਉਹ ਦਿਖਾਉਂਦੀ ਆ, ਪਰ ਸਮਾਂ ਬਹੁਤ ਬਲਵਾਨ ਹੁੰਦਾ, ਸਮੇਂ ਸਿਰ ਹਰੇਕ ਚੀਜ਼ ਸਾਹਮਣੇ ਆ ਜਾਂਦੀ ਆ। ਪਰ ਇੱਕ ਵਾਰੀ ਸਟੇਟ ਇਹੋ ਜਿਹਾ ਨੈਰੇਟਿਵ ਥਰੋ ਕਰਦੀ ਆ, ਉਹਨੂੰ ਜੋ ਦਿਖਾਉਣਾ ਚਾਹੁੰਦੀ ਆ, ਇਹਨਾਂ ਕੋਲੇ ਸੋਸ਼ਲ ਮੀਡੀਆ ਬੈਕਅਪ ਵੀ ਆ, ਇਹਨਾਂ ਕੋਲੇ ਮੀਡੀਆ ਬੈਕਅਪ ਵੀ ਆ, ਉਸ ਤਰੀਕੇ ਨਾਲ ਕਰਕੇ ਉਹ ਕਰ ਲੈਂਦੇ ਹੈਗੇ। ਪਰ ਹੁਣ ਲੋਕ ਸਿਆਣੇ ਆ, ਸਾਰੀ ਆਵਾਮ ਸਿਆਣੀ ਆ, ਇਸ ਚੀਜ਼ ਨੂੰ ਸਮਝਦੇ ਆ ਇਸ ਚੀਜ਼ ਦਾ ਸਾਰਾ। ਇਹਦਾ ਮੇਰਾ ਸਵਾਲ ਸਰਮੋਰ ਜਥੇਬੰਦੀ ਐਸ ਜੀ ਪੀ ਸੀ, ਜੇਕਰ ਉਹ ਅਕਾਲ ਤਖ਼ਤ ਤੋਂ ਕੋਈ ਵੱਡੀ ਕਾਲ ਦੇਣ, ਕਿਉਂ ਵੱਡਾ ਐਕਸ਼ਨ ਨਹੀਂ ਹੋ ਸਕਦਾ? ਪਰ ਉਹ ਆਪ ਬਾਦਲ ਸਰਕਾਰ ਦੇ ਨਾਲ ਜਾਂ ਬਾਦਲ ਪਰਿਵਾਰ ਦੇ ਨਾਲ ਬੈਠਦੇ ਨੇ, ਪਰ ਇੱਕ ਪਾਸੇ ਸਿੱਖ ਸੰਗਤ ਆ ਜਿਹੜੀ ਬਾਦਲ ਪਰਿਵਾਰ ਦੇ ਉੱਤੇ ਦੋਸ਼ ਲਗਾਉਂਦੀ ਹੈ, ਤਾਂ ਐਸ ਜੀ ਪੀ ਸੀ ਨੂੰ ਕਿਵੇਂ ਦੇਖਦੇ ਹੋ ਪੂਰੀ ਕਾਰਗੁਜ਼ਾਰੀ ਉਹਨਾਂ? ਦੇਖੋ ਇਹ ਚੀਜ਼ਾਂ 'ਚ ਆਪਾਂ ਸਾਰਿਆਂ ਨੂੰ ਆਪਣੇ ਪਰਸਨਲ ਮਨੋਰਥ ਛੱਡ ਕੇ ਕੌਮ ਦੇ ਪ੍ਰਤੀ ਸੋਚਣਾ ਚਾਹੀਦਾ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ। ਸਾਰੀਆਂ ਜਿਹੜੀਆਂ ਜਥੇਬੰਦੀਆਂ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਵੀ ਆਪਾਂ ਇਕੱਠੇ ਹੋਈਏ, ਸਭ ਤੋਂ ਵੱਡਾ ਆਪਣਾ ਗੁਰੂ ਆ, ਗੁਰੂ ਦੇ ਹੱਕ 'ਚ ਖੜੀਏ, ਗੁਰੂ ਦੀ ਬੇਅਦਬੀ ਦਾ ਆਪਾਂ ਬਦਲਾ ਲਈਏ। ਫਿਰਨੀਆਂ ਦੇ ਬਾਰੇ ਮੈਂ ਕੀ ਕਹਿਣਾ ਜੀ, ਜਿਹੜੇ ਬੰਦੇ ਨੂੰ ਮਾਝੇ ਦੇ ਸਿੱਖਾਂ ਦੇ ਇਤਿਹਾਸ ਬਾਰੇ ਨਹੀਂ ਗਾ ਕਿ ਐਡਾ ਵੱਡਾ ਇਤਿਹਾਸ ਹੋਇਆ ਕਿ ਜਿਹੜਾ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਐਡੀ ਵੱਡੀ ਕੁਰਬਾਨੀ, ਉਹਨੇ ਮੱਸੇ ਰੰਗੜ ਤੋਂ ਬਦਲਾ ਲਿਆ, ਜੋ ਉਹਨੇ ਅਵੱਗਿਆਵਾਂ ਕੀਤੀਆਂ ਦਰਬਾਰ ਸਾਹਿਬ ਦੇ ਵਿੱਚ, ਉਸ ਬੰਦੇ ਦੇ ਪੁੱਤਰ ਨੂੰ ਪਨਾਹ ਦਿੱਤੀ ਉਹਦੇ ਪੱਗ ਵੱਟ ਭਰਾ ਨੇ ਨੱਥਾ ਖਹਿਰਾ ਨੇ, ਔਰ ਨੱਥਾ ਖਹਿਰਾ ਨੇ ਆਪਣੀ ਜਾਨ ਗਵਾ ਲਈ, ਆਪਣਾ ਮੁੰਡਾ ਗਵਾ ਲਿਆ, ਆਪਣਾ ਮੁੰਡਾ ਮਰਵਾ ਲਿਆ, ਆਪਣਾ ਭਾਣਜਾ ਮਰਵਾ ਲਿਆ, ਆਪਣੇ ਕੰਮ ਕਰਨ ਵਾਲਾ ਬੰਦਾ ਮਰਵਾ ਲਿਆ, ਲੇਕਿਨ ਮਹਿਤਾਬ ਸਿੰਘ ਦੇ 6 ਸਾਲ ਦੇ ਬੱਚੇ ਰਾਏ ਸਿੰਘ ਨੂੰ ਉਹਨੇ ਹਵਾਲੇ ਨਹੀਂ ਕੀਤਾ, ਔਰ ਜਦੋਂ ਮੁਗਲਾਂ ਦੇ ਹਮਲਾ ਹੋਇਆ ਉਹ ਸਾਰੇ ਮਾਰੇ ਗਏ, ਅਤੇ ਮਹਿਤਾਬ ਸਿੰਘ ਦੇ ਪੁੱਤਰ ਨੂੰ ਵੀ ਗੋਲੀਆਂ ਉਹਨੂੰ ਬਹੁਤ ਜ਼ਖਮੀ ਕਰਕੇ ਵੱਢ ਕੇ ਸੁੱਟ ਗਏ ਸੀ, ਉਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਚ ਗਿਆ। ਇਹ ਜਿਹੜੇ ਸਾਡੇ ਬਹੁਤ ਮਹਾਨ ਇਤਿਹਾਸਕਾਰ ਹੋਏ ਨੇ ਭਾਈ ਰਤਨ ਸਿੰਘ ਭੰਗੂ, ਇਹ ਮਹਿਤਾਬ ਸਿੰਘ ਦੇ ਪੁੱਤਰ ਹੀ ਨੇ, ਰਾਏ ਸਿੰਘ ਦੇ ਬੇਟੇ ਨੇ, ਜਿਨ੍ਹਾਂ ਨੇ ਪੰਥ ਪ੍ਰਕਾਸ਼ ਲਿਖਿਆ ਵਾ। ਸੋ ਜਿਹੜੇ ਮੰਤਰੀ ਨੂੰ ਆ ਸ਼ਦਾਈ ਨੂੰ ਇਹਨਾਂ ਨਹੀਂ ਪਤਾ ਕਿ ਸਾਡੇ ਇਹ ਕੌਣ ਨੇ ਨੱਥਾ ਖਹਿਰਾ, ਉਹਨੇ ਮੇਰਾ ਤਾਂ 100 ਵਾਰੀ ਮਜ਼ਾਕ ਉਡਾ ਲਓ, ਮੈਂ ਤਾਂ ਚੀਜ਼ ਹੀ ਕੋਈ ਨਹੀਂ ਗਾ, ਲੇਕਿਨ ਨੱਥੇ ਖਹਿਰੇ ਦਾ ਮਜ਼ਾਕ ਉਡਾਉਣਾ ਮਤਲਬ ਪੰਥ ਦਾ, ਇਤਿਹਾਸ ਦਾ, ਬਾਣੀ ਦਾ, ਉਹਦਾ ਇਤਿਹਾਸ ਉਡਾ। ਔਰ ਕਹਾਵਤ ਕੀ ਆ, ਆਪਾਂ ਵੀ ਸਾਰੇ ਗਹਿਰੀ ਗਲਤ ਯੂਜ਼ ਕਰਦੇ, ਐਰਾ ਗਹਿਰਾ ਨੱਥੂ ਖਹਿਰਾ, ਉਹ ਨਹੀਂ ਗੀ, ਐਰਾ ਗਹਿਰਾ ਨੈ ਨੱਥੂ ਖਹਿਰਾ। ਹਰ ਆਦਮੀ ਨੱਥੂ ਖਹਿਰਾ ਨਹੀਂ ਬਣ ਸਕਦਾ ਜਿਸ ਬੰਦੇ ਨੇ ਮਹਿਤਾਬ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਪੁੱਤਰ ਦੀ ਆਪਣਾ ਬਲੀਦਾਨ ਦੇ ਕੇ
ਉਹਨੇ ਉਹਦੀ ਜਾਨ ਬਚਾਈ। ਇਹ ਹੈ ਸਾਡਾ ਇਤਿਹਾਸ। ਹਾਂਜੀ ਹਾਂਜੀ, ਇਹ ਤਾਂ ਆਪੇ ਜੇ ਬੰਦਿਆਂ ਵਾਲਾ ਇਹਦੇ ਚ ਕੋਈ ਜਜ਼ਬਾ ਹੋਵੇ ਇਹਨੂੰ ਆਪੇ ਹੀ ਮਾਫੀ ਮੰਗ ਲੈਣੀ ਚਾਹੀਦੀ, ਕਿਸੇ ਦੇ ਕਹਿਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਸੈਲਫ ਉਹ ਕੀ ਕਹਿੰਦੇ ਸੂਓ ਮੋਟੋ ਕੋਗਨੀਜੈਂਸ ਲੈਣੀ ਚਾਹੀਦੀ। ਇੱਕ ਮਿਨਿਸਟਰ ਬੋਲ ਰਿਹਾ ਗਲਤ, ਵਟ ਸ਼ੁਡ ਆਈ ਸੇ, ਟੈਂਪਰਿੰਗ ਵਿਦ ਦ ਹਿਸਟਰੀ, ਟੈਂਪਰਿੰਗ ਵਿਦ ਦ ਫੈਕਟਸ ਆਫ ਸਿੱਖ ਹਿਸਟਰੀ, ਉਹਨੂੰ ਆਪ ਸਾਧਕ ਉੱਥੇ ਕਰ ਲੈਂਦੇ। ਅਤੇ ਦੂਜਾ ਇਹ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ, ਇਹਦੀ ਬਹੁਤ ਕੰਪਲੇਂਟ ਹੈ ਜੀ, ਉਹ ਕਹਿੰਦੇ ਬਹੁਤ ਵੱਡੇ ਪੱਧਰ 'ਤੇ ਨਸ਼ੇ ਕਰਦਾ। ਮੈਨੂੰ ਇਹ, ਮੈਂ ਇਹਨੂੰ ਚੁਣੌਤੀ ਦਿੰਦਾ ਵਾਂ ਕਿ ਆਪਣਾ ਡੋਪ ਟੈਸਟ ਕਰਾ ਕੇ ਅਤੇ ਆਪਣਾ ਸਰਟੀਫਿਕੇਟ ਵਿਦਇਨ ਦ ਨੈਕਸਟ 48 ਆਵਰਸ ਪਬਲਿਕ ਡੋਮੇਨ 'ਚ ਲੈ। ਮੇਰੇ ਪਿਤਾ ਜੀ ਦਾ ਤਾਂ ਜੋ ਕਿਹਾ ਔਨ ਰਿਕਾਰਡ ਆ, ਉਹਦੇ ਲਈ ਉਹਨਾਂ ਨੇ ਜੇਲਾਂ ਕੱਟੀਆਂ ਨੇ। ਇਸ ਕਰਕੇ ਮੈਨੂੰ ਪੁੱਛਣ ਦੀ ਬਜਾਏ ਇਹਨੂੰ ਦੱਸ ਕੇ, ਜਿਹੜਾ ਤੂੰ ਲਾਲ ਕਿਲੇ ਗਿਆ ਵਾਂ, ਕਹਿੰਦਾ ਆਪਣੇ ਲਾਲੇ ਪ੍ਰਧਾਨ ਨੂੰ ਪੁੱਛ ਕਿ ਤੁਸੀਂ ਕੇਸਰੀ ਝੰਡੇ ਦੇ ਨਾਲ ਹੈ, ਕਿਉਂਕਿ ਉੱਥੇ ਤਾਂ ਤੁਸੀਂ ਕਹਿੰਦੇ ਸੀ ਇਹ ਐਂਟੀ ਨੈਸ਼ਨਲ ਹੈ, ਇਹ ਤੋਂ ਦੇਸ਼ ਵਿਰੋਧੀ ਹੈ, ਇਹ ਤੋਂ ਆਤੰਕਵਾਦੀ ਹੈ, ਦੀਪ ਸਿੱਧੂ ਵਗੈਰਾ। ਹੁਣ ਇਹਦਾ ਮੰਤਰੀ ਉੱਥੇ ਵੀ ਖੜਾ ਹੋ ਜਾਂਦਾ ਅਤੇ ਇੱਧਰ ਭਾਰਤ ਮਾਤਾ ਦੇ ਨਾਰੇ ਵੀ ਲਾਉਂਦੇ ਅਤੇ ਤਿਰੰਗਾ ਵੀ ਚੜਾਉਂਦੇ ਨੇ। ਧੰਨਵਾਦ ਜੀ। ਤਾਂ ਇਹ ਸੀਗੇ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਲਾਲਜੀਤ ਭੁੱਲਰ ਨੂੰ ਜਿਹੜੇ ਆ ਜਵਾਬ ਉਹ ਠੋਕਵੇਂ ਦਿੱਤੇ ਅਤੇ ਕਿਹਾ ਕਿ ਚੈਲੰਜ ਸਿੱਧਾ ਕੀਤਾ ਗਿਆ ਤਾਂ ਡੋਪ ਟੈਸਟ ਕਰਾ, ਕਿਉਂਕਿ ਉਹਨਾਂ ਨੂੰ ਕਹਿੰਦਾ ਸ਼ਿਕਾਇਤ ਮਿਲੀ ਹੈ ਕਿ ਲਾਲਜੀਤ ਭੁੱਲਰ ਕਾਫੀ ਨਸ਼ੇ ਕਰਦਾ ਅਤੇ ਜੋ ਸਿੱਖ ਇਤਿਹਾਸ ਨੂੰ ਲੈ ਕੇ ਜੋ ਗਲਤ ਕਹਾਵਤ ਬੋਲੀ ਗਈ ਲਾਲਜੀਤ ਭੁੱਲਰ ਦੇ ਵੱਲੋਂ, ਉਸ ਦੇ ਉੱਤੇ ਵੀ ਮਾਫ਼ੀ ਮੰਗਣ ਦੇ ਲਈ ਕਿਹਾ ਗਿਆ। ਹੁਣ ਦੇਖਣਾ ਹੋਊਗਾ ਕਿ ਲਾਲਜੀਤ ਭੁੱਲਰ ਇਸ ਦੇ ਬਾਬਤ ਕੀ ਜਵਾਬ ਦਿੰਦੇ ਨੇ ਅਤੇ ਸੁਖਪਾਲ ਖਹਿਰਾ ਅੱਜ ਜੋ ਇਨਸਾਫ ਮੋਰਚਾ ਲੱਗਿਆ ਹੋਇਆ ਬਰਗਾੜੀ ਦੇ ਵਿੱਚ ਬੇਅਦਬੀ ਮੁੱਦੇ ਨੂੰ ਲੈ ਕੇ ਉੱਥੇ ਪਹੁੰਚੇ ਨੇ ਅਤੇ ਸਿੱਖ ਆਗੂਆਂ ਦੇ ਨਾਲ ਸਿੱਖ ਸੰਗਤਾਂ ਦੇ ਨਾਲ ਮੁਲਾਕਾਤ ਕਰਨਗੇ। ਦੇਖਣਾ ਹੋਊਗਾ ਕਿ ਹੁਣ ਆਉਣ ਵਾਲੇ ਸਮੇਂ ਦੇ ਲਈ ਹੋਰ ਕੀ ਵੱਡੀ ਕਾਲ ਦਿੱਤੀ ਜਾਂਦੀ ਹੈ। ਬਾਕੀ ਜੋ ਵੀ ਹੋਏਗਾ ਸਭ ਦੇ ਸਾਹਮਣੇ ਹੋਏਗਾ, ਅਸੀਂ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਉਹਨਾਂ ਚਿਰ ਹੋਰ ਖਬਰਾਂ ਲਈ ਜੁੜੇ ਰਹਿਣਾ ਵਿਜ਼ਨ ਪੰਜਾਬ ਟੀਵੀ ਦੇ ਨਾਲ। ਕੈਮਰਾਮੈਨ ਸੁਖਜਿੰਦਰ ਸਿੰਘ ਦੇ ਨਾਲ ਮੈਂ ਮਨਪ੍ਰੀਤ ਔਲਖ।